ਐਨ ਇਸ਼ਕ ਦੀ ਵੀ ਜਦ ਗੱਲ ਕਰੀਏ ਪਹਿਲੋਂ ਰੱਬ ਦਾ ਵਿਰਧ ਪਕਾਈਏ ਜੀ ਫਿਰ ਨਬੀ ਰਸੂਲ ਮਕਬੂਲ ਤਾਈ ਪੜ ਪੜ ਦਰੂਦ ਪਹੁੰਚਾਈਏ ਜੀ ਹਿਰਸ ਛੱਡ ਕੇ ਬੂਦ ਨਬੂਦ ਵਾਲੀ ਦਰਜਾ ਆਪ ਫਨਾ ਦਾ ਪਾਈਏ ਜੀ ਹੋ ਕੇ ਬੁਲਬੁਲ ਚੱਕੀਏ ਬਾਗ ਅੰਦਰ ਰਮਨ ਸੁਖਨ ਦੇ ਨਾਲ ਲਿਆਈਏ ਜੀ ਰਾਂਝੇ ਹੀਰ ਜੱਟੀ ਦਾ ਪਿਆਰ ਸੁੱਚਾ ਮੱਝੀ ਅਕਦ ਦੇ ਨਾਲ ਚੁਗਾਈਏ ਜੀ ਵਾਰੇ ਸ਼ਾਹ ਹਵੇਲੀਆਂ ਵਿੱਚ ਬਹਿ ਕੇ ਹੁਣ ਗੱਲ ਇਸ਼ਕ ਸੁਣਾਈਏ ਜੀ ਕਰਾਂ ਸਿਫਤ ਹਜ਼ਾਰੇ ਦੀ ਆਪ ਕਿਹੜੀ ਜਿੱਥੇ ਰਾਂਝਿਆ ਸ਼ੋਰ ਮਚਾਇਆ ਈ ਛੈਲ ਗੱਭਰੂ ਮਸਤੀ ਅਲਬੇਲਿਆਂ ਦੇ ਸੁੰਦਰ ਇੱਕ ਥੀ ਇੱਕ ਸਵਾਇਆ ਈ ਹੁਸਨਕਾਰ ਕਮਾਨ ਦੀ ਗੱਲ ਛੱਡੀ ਇੱਕ ਦੂਜੇ ਦਾ ਅਲਕ ਨਾ ਪਾਇਆ ਈ ਕੰਨੀ ਕੂਕਣੇ ਮੁੰਦਰਾਂ ਪਾਉਂਦੇ ਨੀ ਲੱਕ ਲੁੰਗੀਆਂ ਸ਼ਾਨ ਚੜਾਇਆ ਈ ਉਸ ਨਦੀ ਚਨਾਹ ਦੇ ਮੁਲਕ ਅੰਦਰ ਦਰਜਾ ਆਪ ਹਜ਼ਾਰੇ ਨੇ ਪਾਇਆ ਈ ਵਾਰਸ ਆਪ ਕੀਏ ਮੈਂ ਸਿਫਤ ਕਰਨੀ ਵੇਖੋ ਜੰਨਤ ਜ਼ਮੀਨ ਉੱਤੇ ਆਇਆ ਈ ਰੂਹ ਛੱਡ ਕਲਬੂਤ ਵਿਦਿਆ ਹੋਇਆ ਤਾਈਓ ਉਸ ਦਰਵੇਸ਼ ਸੁਧਾਰਿਆ ਈ ਅੰਨ ਪਾਣੀ ਹਜ਼ਾਰੇ ਦਾ ਖਸਮ ਕਰਕੇ ਕਿੱਸਾ ਝੰਗ ਸਿਆਲਾਂ ਦਾ ਧਾਰਿਆ ਈ ਕੀਤਾ ਰਿਜ਼ਕ ਤੇ ਆਪ ਉਦਾਸ ਰਾਂਝਾ ਚੱਲੋ ਚਾਲੀ ਜਿਉ ਪਕਾਰਿਆ ਈ ਕੱਛੇ ਵੰਜਲੀ ਮਾਰ ਰਵਾਨ ਹੋਇਆ ਵਾਰਸ ਵਤਨ ਤੇ ਦੇਸ ਵਸਾਰਿਆ ਈ ਸੋਹਣੀ ਹੀਰ ਦੀ ਕਰਨੀ ਤਰੀਫ ਕਿਹੜੀ ਮੱਥੇ ਚਮਕਦਾ ਹੁਸਨ ਮਹਿਤਾਬ ਦਾ ਜੀ ਸਈਆਂ ਵਿੱਚ ਹੁਲਾੜ ਦੇ ਆਮਦੀ ਏ ਪਰ ਝੂਲਦਾ ਜਿਵੇਂ ਉਕਾਬ ਦਾ ਜੀ ਸੁਰਮਾ ਨੈਨਾ ਦੀ ਧਾਰ ਵਿੱਚ ਫੱਬ ਰਿਹਾ ਚੜਿਆ ਹਿੰਦ ਤੇ ਕਟਕ ਪੰਜਾਬ ਦਾ ਜੀ ਚਿਹਰੇ ਸੋਹਣੇ ਤੇ ਖੱਦੋ ਖਾਲ ਸੋਹਣਾ ਖੁਸ਼ ਖਤ ਜਿਵੇਂ ਹਰਫ ਖਿਤਾਬ ਦਾ ਜੀ ਚਲੋ ਲੈਲਾਤੁਲ ਕਦਰ ਦੀ ਕਰੋ ਜ਼ਿਆਰਤ ਵਾਰੇ ਸ਼ਾਹ ਇਹ ਕੰਮ ਸਵਾਬ ਦਾ ਜੀ ਮੈਂ ਤਦ ਪਿੱਛੇ ਗਾਲੀ ਉਮਰ ਸਾਰੀ ਮਾਰੀ ਬੇਲਿਆਂ ਦੇ ਵਿੱਚ ਮੱਤ ਹੀਰੇ ਮੌਜੂ ਚੌਧਰੀ ਦਾ ਪੁੱਤਰ ਲਾਡਲਾ ਸਾਂ ਤੇਰੇ ਇਸ਼ਕ ਨੇ ਕੀਤਾ ਚੌੜ ਚੁਪੱਟ ਹੀਰੇ ਮੈਂ ਤੇ ਉਸ ਵੇਲੇ ਨੂੰ ਪਛਤਾਵਣਾ ਵਾਂ ਉਹ ਜਦੋਂ ਕੱਢੀਏ ਹਜ਼ਾਰਿਓਂ ਲੱਤ ਹੀਰੇ ਵਾਰੇ ਸ਼ਾਹ ਜਾਂ ਖਾਸ ਜਵਾਬ ਹੋਵੇ ਜਾਵਾਂ ਟੁਰ ਮੈਂ ਹਜ਼ਾਰੇ ਨੂੰ ਵੱਤ ਹੀਰੇ ਕੂਕ ਮਾਰ ਕੇ ਪਕੜੀ ਛਮਕ ਪਰੀ ਆਦਮੀ ਤੇ ਕਹਿਰਵਾਨ ਹੋਈ ਰਾਂਝੇ ਉੱਠ ਕੇ ਆਖਿਆ ਵਾ ਸੱਜਣ ਹੀਰ ਹੱਸ ਕੇ ਤੇ ਮਿਹਰਬਾਨ ਹੋਈ ਕੱਛੇ ਵੰਜਲੀ ਕੰਨਾਂ ਦੇ ਵਿੱਚ ਵਾਲੇ ਜ਼ੁਲਫ ਮੁਖੜੇ ਉੱਤੇ ਪਰੇਸ਼ਾਨ ਹੋਈ ਬੰਨੇ ਵਾਲ ਚੋਟੀ ਮੱਥੇ ਚੰਨ ਰਾਂਝਾ ਨੈਣ ਕਜਲੇ ਦੀ ਗੁੰਮਸਾਨ ਹੋਈ ਸੂਰਤ ਯੂਸਫ ਦੀ ਵੇਖ ਤੈਮੂਸ ਬੇਟੀ ਸਣੇ ਮਾਲਕੀ ਬਹੁਤ ਹੈਰਾਨ ਹੋਈ ਨੈਣ ਮਸਤ ਕਲੇਜੜੇ ਵਿੱਚ ਕੱਤਣ ਜਿਵੇਂ ਤੜਕੜੀ ਨੋਕ ਸਨਾਨ ਹੋਈ ਸੂਰਤ ਯਾਰ ਦੀ ਵੇਂਦਿਆਂ ਚੜੀ ਮਸਤੀ ਭੁੱਲੀ ਅਕਲ ਸਾਏ ਗਰਦਾਨ ਹੋਈ ਸੂਰਤ ਜੱਟ ਦੀ ਵੇਖ ਕੇ ਜਾਗ ਲੱਦੀ ਹੀਰ ਕੋਲ ਕੱਤੀ ਕੁਰਬਾਨ ਹੋਈ ਪਲਾ ਹੋਇਆ ਮੈਂ ਤੈਨੂੰ ਨਾ ਮਾਰ ਬੈਠੀ ਕੋਈ ਨਹੀਂ ਸੀ ਗੱਲ ਬੇਸ਼ਾਨ ਹੋਈ ਵਾਰੇ ਸ਼ਾਹ ਮੈਂ ਥਾਂ ਹੀ ਮਰ ਜਾਂਦੀ ਚਾਰ ਚਸ਼ਮ ਜੇ ਬਦਗੁਮਾਨ ਹੋਈ ਬੋਲੀ ਹੀਰ ਵੇ ਅੜਿਆ ਜਾ ਇੱਥੋਂ ਕੋਈ ਖੁਸ਼ੀ ਨਾ ਹੋਵੇ ਤੇ ਹੱਸੀਏ ਕਿਉਂ ਜਿਹੜਾ ਕੰਡ ਵਲਾ ਕੇ ਨੱਸ ਜਾਵੇ ਮਗਰ ਉਸ ਦੇ ਲੱਗ ਕੇ ਨਸੀਏ ਕਿਉਂ ਉਹ ਜੇਕਰ ਆਪ ਇਲਾਜ ਨਾ ਜਾਣੀਏ ਤੇ ਜਿੰਨ ਭੂਤ ਤੇ ਜਾਦੜੂ ਦਸੀਏ ਕਿਉਂ ਫਕਰ ਭਾਲਰੇ ਗੋਲੜੇ ਹੋ ਰਹੀਏ ਇਹ ਵਿੱਚੋਂ ਦਿਲ ਦਾ ਭੇਤ ਫਿਰ ਦਸੀਏ ਕਿਉਂ ਵਾਰਿਸ ਸ਼ਾਹ ਉਜਾੜ ਕੇ ਵਸਦਿਆਂ ਨੂੰ ਆਪੀ ਨਾਲ ਖੁਸ਼ੀ ਫਿਰ ਵਸੀਏ ਕਿਉਂ ਕੋਲ ਕੋਲ ਕੱਤੀ ਤੇਰੀ ਵੱਟ ਉੱਤੋਂ ਬੇਲੀ ਦੱਸ ਹਾਂ ਕਿਧਰੋਂ ਆਵਨਾ ਏ ਕਿਸੇ ਮਾਨਮਤੀ ਘਰੋਂ ਕੱਢਿਆ ਈ ਜਿਸ ਵਾਸਤੇ ਫੇਰੀਆਂ ਪਾਵਨਾ ਏ ਤੇਰੀ ਸੂਰਤ ਬਹੁਤ ਪਸੰਦ ਆਵੇ ਤੂੰ ਤੇ ਮਨ ਦੇ ਵਿੱਚ ਵੀ ਭਾਵਨਾ ਏ ਮਸਤ ਨੈਣ ਤੇ ਭੋਲੜਾ ਮੁੱਖ ਤੇਰਾ ਉਹ ਗੱਲਾਂ ਮਿੱਠੀਆਂ ਨਾਲ ਵਸਾਵਨਾ ਏ ਕੀ ਨਾਂ ਤੇ ਜ਼ਾਤ ਦਾ ਕੌਣ ਏ ਤੂੰ ਤੇ ਕਿਹਦਾ ਪੁੱਤਰ ਸਦਾਵਨਾ ਏ ਕਿਹੜੀ ਛੱਡ ਆਇਆ ਏ ਪਿੱਛੇ ਮੇਹਰ ਵਾਲੀ ਜਿਸ ਵਾਸਤੇ ਤੂੰ ਪਛਤਾਵਣਾ ਏ
तेरे पारने पारने चुकने आ। मंगू बाबले दा चार लिया वना है, मंगू बाबले दा तूए चाक मेरा, ए भी फंद लगे जे तू लावना है। वारे शाह चोहेक जे नवे चूपे, सबे भुल जाने जेड़िया गावना है। तीदो होर दी होर दलील कीती, असा पहुंचे मंजिल दूर यारो, सिर उते पार फराक नदी तारू, किवें लंघिए पहलड़े पूर यारो, नाल फिकर दे चल ना ताब मेरी, नहीं झलकना पार तंदूर यारो, खाने फकर दी इश्क दी चाल चंगी, चलो एस दुकान जरूर यारो, सुबह शाम वेले वांग आहदियां दे, हाजरी बोलना हजूर यारो, देके बां सरहाने ते कूक सौना, फिर उठ के बैठना कूर यारो। रांझा नाम ते जात दा जट कुड़िए, पिंड तखत हजारा पंजाब मेरा, मौजू चौधरी दा पुत्र लाडला सां, पया वक्त मैनू मोया बाप मेरा, पाइया जमीन मैनू कुछ वंड वाह दित्ती, सीधा कीता ने चाह हिसाब मेरा, मैनू मार के बोलियां भाबिया ने, ओ कीता अंदरों जी कवाब मेरा, वारे शाह दा भी जिगर दुखिया है, एडा वेख के हाल खराब मेरा। होर चंगियां ते सोहणियां वीडियो वेखण वास्ते इस चैनल नूं सबसक्राइब करो ते घंटी दे निशान नूं नप्प दिओ।